सत श्री अकाल जी, पंजाब बोलता देख रहे सर दर्शकों का मैं अमनदीप सिंह स्वागत करदा। दोस्तों, देश का संविधान हर एक धर्म को बराबरता के हक दिंदा है। प्रभु सत्ता की गल की जाती है, समाजवाद की सोच की गल की जाती है, तो हर एक धर्म को बराबरता के हक देश के संविधान के विच दिते हुए ने। पर RSS मुखी मोहन भागवत दे वल्लों एक वड्डा बयान दिता गया है। उन्हों का कहना है कि भारत एक हिंदू राष्ट्र है। इस बयान के की मायने निकल रहे हैं, इस बयान के पिछे कितनी क सियासत हो रही है, तो संघ का कहना कि भारत एक हिंदू राष्ट्र है तो देश दे विच जदों देश की आज़ादी के लिए हर एक पद्धर के उत्ते किन्निया ही जथेबंदियों के वलों संघर्ष किया गया, कुरबानियां की गई, तो उन्होंने आवाज़ उठनी लाजमी है। तो वह कह रही ने कि देश दे विच सियासत हो रही है, धर्म नू धर्म दे नाल लड़ाया जा रहा, लोगों नू लोगों दे नाल लड़ाया जा रहा। तो इस मुद्दे नू लैके अज लोगों की कचहरी दे विच उतरे हाँ, गलबात करते हैं कि भागवत दे बयान दे की मायने ने। तो कुछ लोग साढ़े नाल मौजूद ने, इन्हां तों जानते हैं कि जिवें दा बयान संघ मुखी दे वलों दिता गया है उसके मायने की ने। सत श्री अकाल जी। सत श्री अकाल जी। की नाम है तुहाडा? कुलदीप सिंह जी। अच्छा कुलदीप जी, जिवें संघ मुखी का बयान हैगा भागवत का, उन्हां दा कहना है कि भारत एक हिंदू राष्ट्र है, की मायने निकलते हैं इस बयान? हिंदू राष्ट्र तो है नहीं, ये जो भागवत कह रहा है हूँ इस टाइम बोलिया के 2019 बोलिया भी ये हिंदू राष्ट्र है, जिस टाइम 1000 से लेके 1600-1700 तक मौर्य राज है, जब तक की नहीं बोलिया हिंदू कोई भी, उस टाइम हिंदू बोलना चाहिए भी असं हिंदू हाँ, भी हिंदू राष्ट्र है। तो हूँ जिस टाइम इन्हों का आ गया, जिस टाइम कांग्रेस की गवर्नमेंट थी उस टाइम नहीं बोलिया भी हिंदू आ, हूँ BJP की गवर्नमेंट आ गई तो हिंदू बोल रहे हैं। तो ये तो गलत है, क्योंकि सिखा ने सब तो ज्यादा जिसे ये देश के कुरबान वास्ते सब तो ज़्यादा सिखा ने कुरबानियां करिया, जब क्योंकि यदि मिलाए जाए जिन्नी भी कुरबानी सब तो ज़्यादा हिंद सिखा की कुरबानियां, क्योंकि हिंदुओं की बहुत घट है, मुसलमानों की बहुत ज़्यादा, तो जिन्नी ये कुरबानी इस करके हिंदू राष्ट्र कह रहे हैं बहुत आई तो पर केस होना चाहिए ये पर। जिस टाइम बंदे इतने वैसे मैं फर्जी गल करा, जब कोई खालिस्तान का कहता है भी खालिस्तान उसे केस बन जाता है, तो मोह मोहन भागवत पर केस बनना चाहिए है। अच्छा, तुहाडी मंग है कि जेकर कोई खालिस्तान की गल करता तो उसके विरुद्ध मुकदमे दायर किए जाते, तो भागवत के विरुद्ध भी मुकदमा होना चाहिए, हिंदू राष्ट्र मांग रहा ये पर केस दर्ज होना चाहिए जी। बहुत बहुत धन्यवाद, सत श्री अकाल जी। की नाम है तुहाडा? अमरीक सिंह। अच्छा अमरीक जी, जिवें गल की जा रही है मोहन भागवत की, उन्होंने कहना कि भारत एक हिंदू राष्ट्र होना चाहिए, उन्होंने ये भी बयान आया है कि जो भारत के जन्म लेंदा है वो हर एक बंदा हिंदू है, फिर जिन्या भी कम्यूनिटीज़ भारत के जन्म लेंदियां ने जन्म ले जां फिर रह रही ने, क्या वो सारिया हिंदू ने भागवत के हिसाब के नाल? वाहिगुरु जी का खालसा, वाहिगुरू जी की फतेह। मेरा मतलब कि जो भी ये अपना समाज कोई इदा की गल होंगी वीडी वो पिछे बहुत वीडी एक साजिश होंगी है, कि जिस तरह साडा राज आया तो उन्होंने पिछे हंकार भी बोलता कि असी हूँ सब कुछ कर सकते हैं, ठीक है। इस तरह गुरु गोबिंद सिंह जी ने कहा मानस की जात सब एक पहचान, वो सारा धर्म का उन्होंने सांझा जोड़ा ही अपना प्रचार किया, और इस चीज़ को लैके उन्होंने अपना सारा संबंध इस दुनिया तो वारता सीखा। और ये जी गल तुम मैं पूछ रहे हो, जोड़े व्डे व्डे साढ़े धर्म के ठेकेदार है, मैं ये कहना कि उन्होंने जाके भी पूछा जाए तो वोड़े को सही जवाब जरा दिता जाएगा। वाहगुरू जी का खालसा, वाहगुरू जी। बहुत बहुत धन्यवाद, सत श्री अकाल जी। सत श्री अकाल जी। की नाम है तुहाडा? हरिंदर सिंह जी। अच्छा हरिंदर जी, जिवें संविधान सारे धर्मों को बराबरता के हक दिंदा है, हर एक कम्यूनिटी पंजा जां भारत दे विच खुल दिली दे नाल रहिंदी है, किसी नूं कोई किसी तरीके दे नाल रोक टोक नहीं हैगी, हर एक धर्म का बंदा अपने धर्म नूं लै के आज़ादी दे नाल विचर सकदा है, पर मोहन भागवत का कहना है कि भारत एक हिंदू राष्ट्र है, इहदा मतलब मोहन भागवत संविधान तो उल्ट हो रहे हैं? ये बिल्कुल नहीं होना चाहिए जी, उन्हां दी गलती है, ये ऐसे शब्द नहीं बोलने चाहिए। तो साडे गुरुओं ने तो यही सिखाया, श्री गुरु नानक नाम चढ़ती कला तेरे भाणे सरबत दा भला, असी तो सरबत दा भला चाहण वाली कौम है, सिख कौम यह जुल्म करती नहीं तो जुल्म सहिंदी भी नहीं, ना असी जुल्म सहिए ना असी करिए, सारी सिख कौम साडे वल्लों ये असी मोहन भगत जी नूं ये कहने हैं भी वो समूह सिख संगत तो माफ़ी मंगने इस गल की, जेडे उन्होंने बयान दिए बहुत घटिया बयान है, यह जे बयान नहीं देने चाहिए। उदो जम्मू कश्मीर से जो मतलब इन्हों जबरी मुसलमान बनाया जाता से हिंदुओं के राज वेले, उदो मतलब ये किधर गए थे, उदो मतलब साडे सिखा ने साडे गुरुआ ने कुरबानिया दित्तिया जाके इन्हों की खातर साडिया किनिया कुरबानिया, हूँ सानू ये नटोड़ना ना कि यह जी गल चाहते हैं ना कोई करना, अभी शांति चाहते, शांति रखो
ਬਿਲਕੁਲ ਸ਼ਾਂਤੀ ਹਰ ਪੱਧਰ ਦੇ ਉੱਤੇ ਦੇਸ਼ ਦੇ ਵਿੱਚ ਹੋਣੀ ਚਾਹੀਦੀ ਹੈ। ਹਾਲਾਂਕਿ ਲੋਕ ਆਪਸ ਦੇ ਵਿੱਚ ਪਿਆਰ ਦੇ ਨਾਲ ਰਹਿੰਦੇ ਨੇ, ਚਾਹੇ ਹਿੰਦੂ ਹੋਵੇ, ਮੁਸਲਮਾਨ ਕ ਭਾਈਚਾਰੇ ਦੇ ਲੋਕ ਹੋਣ, ਚਾਹੇ ਸਿੱਖ ਭਾਈਚਾਰੇ ਦੇ ਹੋਣ, ਪਰ ਜਦੋਂ ਸਿਆਸਤ ਦੀ ਗੱਲ ਆਉਂਦੀ ਹੈ ਤਾਂ ਇਹ ਸਿਆਸੀ ਆਗੂ ਧਰਮ ਦੇ ਨਾਂ ਦੇ ਉੱਤੇ ਇਸ ਤਰ੍ਹਾਂ ਦੇ ਬਿਆਨ ਦੇ ਕੇ ਵੰਡੀਆਂ ਪਾਉਣ ਦੀ ਕੋਸ਼ਿਸ਼ ਕਿਉਂ ਕਰਦੇ? ਸਭ ਤੋਂ ਪਹਿਲਾਂ ਜੀ ਇਹ ਦੱਸਦੇ ਹਾਂ ਵੀ ਪਹਿਲਾਂ ਮੁਸਲਮਾਨਾਂ ਦਾ ਰਾਜ ਰਿਹਾ, ਅੰਗਰੇਜ਼ਾਂ ਦਾ ਰਾਜ ਰਿਹਾ। ਉਹਦੇ 'ਚ ਕੁਛ ਸਮਾਂ ਮਤਲਬ ਮਹਾਰਾਜਾ ਰਣਜੀਤ ਸਿੰਘ ਨੂੰ ਰਾਜ ਕਰਨ ਦਾ ਸਮਾਂ ਮਿਲਿਆ, ਜੋ ਕਿ ਇੱਕ ਬਹੁਤ ਵਧੀਆ ਸਿੱਖ ਰਾਜ ਪ੍ਰਬੰਧਕ ਸੀਗਾ, ਗੁਰੂ ਦਾ ਸਿੱਖ ਸੀ, ਬਹੁਤ ਵਧੀਆ ਉਹਨੇ ਰਾਜ ਪ੍ਰਬੰਧ ਕੀਤਾ। ਉਹਨੇ ਸਿੱਖ, ਇਸਾਈ, ਮੁਸਲਮਾਨ ਸਭ ਦਾ ਸਤਿਕਾਰ ਕੀਤਾ, ਸਭ ਧਰਮਾਂ ਦਾ ਸਤਿਕਾਰ ਕਰਦਾ ਸੀ। ਇਹ ਨਹੀਂ ਚਾਹੀਦਾ, ਸਾਨੂੰ ਸਭ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ। ਜੇ ਸਾਡੇ ਹੱਥ 'ਚ ਰਾਜਭਾਗ ਆ ਜਾਂਦਾ ਤਾਂ ਸਾਨੂੰ ਸਭ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ। ਕਿਸੇ ਨਾਲ ਕੋਈ ਧੱਕਾਸ਼ਾਹੀ, ਕਿਸੇ ਨਾਲ ਕੋਈ ਜ਼ੁਲਮ ਨਹੀਂ ਕਰਨਾ ਚਾਹੀਦਾ। ਜੇ ਕੋਈ ਗੁਨਾਹ ਕਰਦਾ ਉਹਦੇ ਨਾਲ ਜ਼ਰੂਰ ਕਰਨਾ ਚਾਹੀਦਾ, ਭਾਵੇਂ ਕੋਈ ਵੀ ਹੋਵੇ, ਉਹਨੂੰ ਗੁਨਾਹ ਦੀ ਸਜ਼ਾ ਉਹਦੀ ਭੁਗਤਣੀ ਚਾਹੀਦੀ। ਮਾਇਨੇ ਕੀ ਨਿਕਲਦੇ ਨੇ ਇਸ ਬਿਆਨ ਦੇ? ਕਿਉਂਕਿ ਇੱਕ ਪਾਸੇ ਵਿਧਾਨ ਸਭਾ ਚੋਣਾਂ ਹਰਿਆਣਾ ਦੀਆਂ ਚੱਲ ਰਹੀਆਂ ਨੇ, ਅਤੇ ਹਰ ਵਾਰ ਜਦੋਂ ਦੁਸਹਿਰੇ ਦਾ ਮੌਕਾ ਹੁੰਦਾ ਜਾਂ ਫਿਰ ਕਿਸੇ ਵੀ ਤਰੀਕੇ ਦੇ ਨਾਲ ਇਹੋ ਜਿਹੇ ਮੌਕੇ ਹੁੰਦੇ ਨੇ ਤਾਂ ਸੰਘ ਦੇ ਵੱਲੋਂ ਜਿਹੜੀ ਆਵਾਜ਼ ਬੁਲੰਦ ਕੀਤੀ ਜਾਂਦੀ ਹੈ ਹਿੰਦੂ ਰਾਸ਼ਟਰ ਦੇ ਨਾਂ ਨੂੰ ਜਾਂ ਫਿਰ ਹਿੰਦੂ ਕਮਿਊਨਿਟੀ ਦੇ ਨਾਂ ਨੂੰ ਲੈ ਕੇ ਇੱਕ ਰਾਸ਼ਟਰ ਦੀ ਵੀ ਗੱਲ ਕੀਤੀ ਜਾਂਦੀ ਹੈ ਉਹਨਾਂ ਦੇ ਵੱਲੋਂ। ਹੁਣ ਸਾਡੇ ਜਿਵੇਂ ਅਕਾਲੀ ਦਲ ਨੇ ਇਹਨਾਂ ਦੀ ਸਪੋਰਟ ਕੀਤੀ ਹੈ ਜੀ, ਪਹਿਲਾਂ ਕੀਤੀ ਹੈ, ਇਹਨਾਂ ਨੂੰ ਜਿਤਾਇਆ, ਸਾਰਾ ਕੁਝ ਕੀਤਾ, ਅੱਜ ਅਕਾਲੀ ਦਲ ਨੂੰ ਇਹਨਾਂ ਨੇ ਕੱਢ ਕੇ ਪਰੇ ਮਾਰਿਆ, ਇਹ ਗੱਲਾਂ ਠੀਕ ਨਹੀਂ ਨਾ। ਅੱਛਾ, ਕਿਤੇ ਨਾ ਕਿਤੇ ਤੁਸੀਂ ਕਹਿ ਰਹੇ ਹੋ ਕਿ ਜਿਹੜੀਆਂ ਸਾਡੀਆਂ ਆਪਣੀਆਂ ਕਮਿਊਨਿਟੀਆਂ ਹੈਗੀਆਂ ਨੇ ਉਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਇਸ ਮਾਮਲੇ ਨੂੰ ਲੈ ਕੇ ਆਵਾਜ਼ ਨਹੀਂ ਚੁੱਕੀ ਜਾਂਦੀ, ਸਪੋਰਟ ਕੀਤੀ ਜਾਂਦੀ ਇਹਨਾਂ ਦੀ ਆਪਣੀ ਕਮਿਊਨਿਟੀਆਂ ਵੱਲੋਂ ਜੀ? ਹਾਂ, ਪਰ ਜਿਹੜੇ ਸਾਡੇ ਸਿਆਸਤਦਾਨ ਨੇ? ਬਿਲਕੁਲ ਠੀਕ ਹੈ, ਸਾਡੇ ਸਿਆਸਤਦਾਨ ਤਾਂ ਕੋਈ ਬੋਲਦਾ ਵੀ ਨਹੀਂ ਜੀ, ਅਸੀਂ ਤਾਂ ਇੱਕ ਸਧਾਰਨ ਬੰਦੇ ਹਾਂ, ਆਮ ਬੰਦੇ ਹਾਂ, ਸਿੰਪਲ ਬੰਦੇ ਹਾਂ, ਅਸੀਂ ਤਾਂ ਗੁਰੂ ਦੇ ਭਾਣੇ ਨਾਲ ਮੰਨਣ ਵਾਲੇ ਹਾਂ, ਗੁਰੂ ਦੇ ਹੁਕਮ 'ਚ ਰਹਿਣ ਵਾਲੇ ਹਾਂ, ਇੱਥੇ ਵੀ ਗੁਰੂ ਘਰ ਦੀ ਸੇਵਾ ਕਰਦੇ ਹਾਂ ਅਸੀਂ, ਨਾ ਸਾਡੇ ਕੋਲ ਤਾਕਤ ਆ, ਨਾ ਅਸੀਂ ਤਾਕਤ ਚਾਹੁੰਦੇ, ਗੁਰੂ ਸਾਹਿਬ ਦੀ ਬਹੁਤ ਬਖਸ਼ੀ ਤਾਕਤ, ਉਹਨਾਂ ਦੀ ਕਿਰਪਾ ਚਾਹੁੰਦੇ, ਕਿਰਪਾ ਸਾਡੇ 'ਤੇ ਬਣਾਈ ਰੱਖਣ। ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ? ਗੁਰਮੇਲ ਸਿੰਘ। ਅੱਛਾ ਗੁਰਮੇਲ ਜੀ, ਜਿਵੇਂ ਬਿਆਨ ਆਇਆ ਹੈਗਾ ਮੋਹਨ ਭਾਗਵਤ ਦਾ ਇਸ ਕਿ ਭਾਰਤ ਇੱਕ ਹਿੰਦੂ ਰਾਸ਼ਟਰ ਹੈ, ਤੁਹਾਨੂੰ ਲੱਗਦਾ ਕਿ ਭਾਰਤ ਸਿਰਫ ਤੋਂ ਸਿਰਫ ਹਿੰਦੂ ਰਾਸ਼ਟਰ ਹੈ, ਹਾਲਾਂਕਿ ਸੰਵਿਧਾਨ ਦੇ ਵਿੱਚ ਸਾਰੇ ਧਰਮਾਂ ਨੂੰ ਬਰਾਬਰਤਾ ਦੇ ਹੱਕ ਨੇ? 85% ਸਿੱਖਾਂ ਦੀ ਕੁਰਬਾਨੀ ਹੈ, ਇਹਨਾਂ ਦੀ ਕੀ ਕੁਰਬਾਨੀ ਆ? ਗੁਰੂ ਸਾਹਿਬ ਤਾਂ ਕਹਿੰਦੇ ਮਾਨਸਿਕ ਜਾਤ ਸਭ ਇੱਕੋ ਪਛਾਣ, ਕੋਈ ਨਾ ਬਾਹਰ ਜੀ, ਇਹ ਭੜਕਾਊ ਬਿਆਨ ਆ ਇਹਨਾਂ ਨੇ, ਮੀਡੀਆ ਜਿਹੜੀ ਸ਼ਾਂਤੀ ਨੂੰ ਅੱਗ ਲਾ ਰਹੇ ਆ, ਇਹ ਬਹੁਤ ਹੀ ਜ਼ਿਆਦਾ ਗਲਤ ਗੱਲ ਆ। ਅੱਛਾ, ਕੀ ਮੰਗ ਕਰਦੇ ਹੋ ਕਿ ਕਿਸ ਤਰ੍ਹਾਂ, ਜਿਵੇਂ ਭਾਈ ਸਾਹਿਬ ਨੇ ਕਿਹਾ ਵੀ ਹਾਂ ਇਹ ਇਹਨਾਂ ਨੂੰ ਮਾਫ਼ੀ ਮੰਗਣੀ ਚਾਹੀਦੀ ਹੈ, ਇਹ ਜਿਵੇਂ ਕਿ ਖਾਲਿਸਤਾਨ ਦੀ ਗੱਲ ਕਰਦਾ ਉਹਨੂੰ ਅੰਤਰ ਕਰ ਦਿੰਦੇ ਆ, ਇਹਨਾਂ ਨੂੰ ਇਹਨਾਂ 'ਤੇ ਕੋਈ ਕੇਸ ਨਹੀਂ ਬਣਦਾ। ਅੱਛਾ, ਸਿਆਸਤ ਹੋ ਰਹੀ ਹੈ ਤੁਹਾਨੂੰ ਲੱਗਦਾ? ਹੋ ਰਹੀ ਹੈ, ਹਾਂ ਸਿਆਸਤ ਹੋ ਰਹੀ ਹੈ, ਜਿਹੜੇ ਧਰਮ ਦੇ ਠੇਕੇਦਾਰ ਉਹ ਚੁੱਪ ਨੇ ਉਹ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਅਤੇ ਹਰ ਪੱਧਰ ਦੇ ਉੱਤੇ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਆਖਰ ਮੋਹਨ ਭਾਗਵਤ ਦੇ ਇੱਕ ਹਿੰਦੂ ਰਾਸ਼ਟਰ ਦੇ ਦਿੱਤੇ ਬਿਆਨ ਨੂੰ ਲੈ ਕੇ ਲੋਕਾਂ ਦਾ ਕੀ ਕਹਿਣਾ। ਹਾਲਾਂਕਿ ਲੋਕਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਇਹ ਬਿਆਨ ਆਇਆ ਹੈ ਇਹ ਕਿਤੇ ਨਾ ਕਿਤੇ ਸਿਆਸਤ ਹੈ ਅਤੇ ਕਾਰਵਾਈ ਹੋਣੀ ਚਾਹੀਦੀ ਹੈ ਮੋਹਨ ਭਾਗਵਤ ਦੇ ਵਿਰੁੱਧ। ਸੋ ਇੱਥੇ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਪੰਜਾਬ ਬੋਲਦਾ ਦੇ ਵਿੱਚ, ਅਤੇ ਲਗਾਤਾਰ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਕਿ ਆਖਿਰ ਮੋਹਨ ਭਾਗਵਤ ਦੇ ਵੱਲੋਂ ਦਿੱਤੇ ਬਿਆਨ ਦੇ ਮਾਇਨੇ ਕੀ ਨੇ। ਉਸ ਬਿਆਨ ਨੂੰ ਕਿਤੇ ਨਾ ਕਿਤੇ ਸਿਆਸੀ ਤੌਰ ਦੇ ਉੱਤੇ ਵੀ ਦੇਖਿਆ ਜਾ ਰਿਹਾ, ਕੁਝ ਹੋਰ ਲੋਕ ਵੀ ਮੌਜੂਦ ਨੇ, ਇਹਨਾਂ ਤੋਂ ਜਾਣਦੇ ਹਾਂ ਕਿ ਜਿਵੇਂ ਦਾ ਬਿਆਨ ਸੰਘ ਮੁਖੀ ਦੇ ਵੱਲੋਂ ਦਿੱਤਾ ਗਿਆ ਹੈ ਉਸ ਦੇ ਮਾਇਨੇ ਕੀ ਨੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ? ਹਰਬੰਸ ਸਿੰਘ ਗੁਰਦਾਸਪੁਰੀ ਮੇਰਾ ਨਾਮ। ਅੱਛਾ ਹਰਬੰਸ ਜੀ, ਜਿਵੇਂ ਤੁਸੀਂ ਵੀ ਪੜ੍ਹਿਆ ਹੋਵੇਗਾ, ਸੁਣਿਆ ਵੀ ਹੋਵੇਗਾ, ਸੰਘ ਮੁਖੀ ਦਾ ਕਹਿਣਾ ਹੈ ਕਿ ਭਾਰਤ ਇੱਕ ਹਿੰਦੂ ਰਾਸ਼ਟਰ ਹੈ, ਜਿਹੜਾ ਭਾਰਤ ਦੇ ਵਿੱਚ ਜਨਮ ਲੈਂਦਾ ਉਹ ਸਾਰੇ ਜਿਹੜੇ ਹੈਗੇ ਨੇ ਉਹ ਸਾਰੇ ਹਿੰਦੂ ਨੇ, ਮਾਇਨੇ ਕੀ ਨਿਕਲਦੇ ਨੇ, ਕਿਵੇਂ ਸੋਚ ਰਹੇ ਹੋ ਇਸ ਬਿਆਨ ਦੇਖ ਕੇ? ਇਹ ਲੋਕ ਸਾਰੇ ਹਿੰਦੁਸਤਾਨ ਦੇ ਦੁਸ਼ਮਣ ਨੰਬਰ 1, ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਜਿਹੜੇ ਇੱਥੇ ਜਨਮ ਲੈਂਦੇ ਆ, ਕਿਉਂਕਿ ਇਹ ਬਹੁ ਰਾਸ਼ਟਰੀ ਸਾਡਾ ਦੇਸ਼ ਹੈ ਔਰ ਸਾਰੀਆਂ ਬਰਾਦਰੀਆਂ ਦੇ ਆਪਸ ਵਿੱਚ ਨਿਊ ਮਾਸ ਦਾ ਰਿਸ਼ਤਾ ਹੈ, ਪਿਆਰ ਨਾਲ ਲੋਕ ਰਹਿ ਰਹੇ ਨੇ। ਇਹੋ ਜਿਹੇ ਆਦਮੀ ਜਿਹੜੇ ਬਿਆਨ ਦਿੰਦੇ ਨੇ, ਇਹ RSS ਦੇ ਪਿੱਠੂ ਕਹਿ ਲਓ ਜਾਂ RSS ਵਾਲੇ, ਇਹ ਸਭ ਮੁਲਕ ਦੇ ਦੁਸ਼ਮਣ ਨੇ, ਇਹ ਬਿਲਕੁਲ ਹਰਗਿਜ਼ ਨਹੀਂ ਹੋ ਸਕਦਾ ਔਰ ਇਹਨੂੰ ਅਸੀਂ ਕਿਸੇ ਕੀਮਤ 'ਤੇ ਬਰਦਾਸ਼ਤ ਨਹੀਂ ਕਰਾਂਗੇ। ਕਿਉਂਕਿ ਅਗਰ ਕੋਈ ਬੰਦਾ ਕਹਿੰਦਾ ਕਿ ਅਸੀਂ ਖਾਲਿਸਤਾਨ ਲੈਣਾ ਹੈ ਤਾਂ ਉਹਦੇ ਵਾਸਤੇ ਇਹਨਾਂ ਨੇ ਪਹਿਲਾਂ ਹੀ ਸਿੱਟ ਬਣਾ ਲਈ ਹੈ, ਏਅਰਪੋਰਟ 'ਤੇ ਉਹਨੂੰ ਅਰੈਸਟ ਕਰਦੇ ਆ, ਫਿਰ ਇਨਕੁਆਇਰੀਆਂ ਹੁੰਦੀਆਂ ਨੇ, ਹਰਾਸਮੈਂਟ ਹੁੰਦੀ ਹੈ, ਇਹ ਸਭ ਕੁਝ ਮੁਲਕ ਦੇ ਟੁਕੜੇ ਕਰਨ ਵਾਲੀਆਂ ਚਾਲਾਂ ਆਪ ਇਹ ਖੇਲ ਰਹੇ ਨੇ। ਇਸ ਕਰਕੇ ਇਹ ਭਾਗਵਤ ਦੇ ਬਿਆਨ ਦੀ ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ ਕਿ ਇਹ ਅੱਛਾ ਸਿਆਣਾ ਬੰਦਾ ਨਹੀਂ ਹੈ,
ਜਿਹੜਾ ਇਹੋ ਜਿਹੇ ਘਟੀਆ ਬਿਆਨ ਦਿੰਦਾ। ਅੱਛਾ, ਜਿਵੇਂ ਦੇਸ਼ ਦੇ ਸੰਵਿਧਾਨ ਦੀ ਗੱਲ ਕਰੀਏ ਤਾਂ ਹਰ ਸੰਵਿਧਾਨ ਹੈਗਾ ਜਿਹੜਾ ਹਰ ਇੱਕ ਧਰਮ ਨੂੰ ਹਰ ਇੱਕ ਫਿਰਕੇ ਦੇ ਲੋਕਾਂ ਨੂੰ ਪੂਰੇ ਅਧਿਕਾਰ ਦਿੰਦਾ ਹੈ, ਸਾਰੇ ਧਰਮ ਦੇ ਲੋਕਾਂ ਨੂੰ ਪੂਰੇ ਅਧਿਕਾਰ ਦਿੰਦਾ ਹੈ। ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹੋ ਜਿਹਾ ਬਿਆਨ ਦੇ ਕੇ ਮੋਹਨ ਭਾਗਵਤ ਨੇ ਖੁਦ ਹੀ ਜਿਹੜੇ ਦੇਸ਼ ਦੇ ਸੰਵਿਧਾਨ ਦੀ ਉਲੰਘਣਾ ਕੀਤੀ ਹੈ, ਜ਼ਬਰਦਸਤ ਉਲੰਘਣਾ ਕੀਤੀ ਹੈ, ਔਰ ਇਹਦਾ ਇਹਨੂੰ ਹਰ ਹਾਲਤ ਖਨਿਆਜ਼ਾ ਭੁਗਤਣਾ ਪਏ। ਇਸ ਕਰਕੇ ਇਹਦੇ 'ਚ ਕੋਈ ਦੋ ਰਹਿ ਨਹੀਂ, ਪਰ ਫਿਲਹਾਲ ਇਹ ਲੋਕ ਇਹ ਵੀ ਕੋਸ਼ਿਸ਼ ਕਰ ਰਹੇ ਨੇ ਕਿ ਸੰਵਿਧਾਨ 'ਚ ਕੁਝ ਵੀ ਹੋਵੇ ਪਰ ਸਾਡੀ ਮਰਜ਼ੀ ਚੱਲਣੀ ਚਾਹੀਦੀ ਹੈ। ਇਸ ਕਰਕੇ ਇਸ ਹਾਂ ਇਸ ਕਰਕੇ ਦਿੱਤੇ ਕਿਉਂ ਜਾ ਰਹੇ ਨੇ ਇਹੋ ਜਿਹੇ ਜਿਹੜੇ ਬਿਆਨ ਆ ਉਹ ਦਿੱਤੇ ਕਿਉਂ ਜਾ ਰਹੇ ਨੇ? ਇਹ ਆਪਣੀ ਧੌਂਸਮਾਨ ਵਾਸਤੇ ਦਿੱਤੇ ਜਾ ਰਹੇ ਨੇ। ਜਿਸ ਤਰ੍ਹਾਂ ਹੁਣ ਇਹ 370 ਧਾਰਾ ਹਟਾ ਕੇ ਬੜੇ ਪ੍ਰਚਾਰ ਕਰ ਰਹੇ ਨੇ ਅਤੇ ਖੁਸ਼ ਨਾ, ਉੱਥੇ ਜਾ ਕੇ ਜਿਹੜੇ ਲੋਕ ਉਹਨੂੰ ਦੇਖਦੇ ਨੇ, ਚੈੱਕ ਕਰਦੇ ਨੇ, ਉਹਨਾਂ ਦੇ ਬਿਆਨ ਸੁਣੋ ਕਿਤੇ ਜਾ ਕੇ, ਉੱਥੇ ਹਾਲਾਤ ਬਸ ਤੋਂ ਵੱਖਰ ਹੋਏ ਪਏ ਨੇ। ਇਸ ਕਰਕੇ ਇਹ ਸਾਰਾ ਸਿਰਫ ਆਪਣੀ ਬਹੁ ਗਿਣਤੀ ਕਰਕੇ ਇਹ ਸਾਰਾ ਊਤ ਪਤਾਂਗ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ। ਇਹ ਕੁਛ ਵੀ ਲਾਗੂ ਨਹੀਂ ਹੋ ਸਕਦਾ ਕਿਸੇ ਹਾਲਤ ਵਿੱਚ ਵੀ। ਜੀ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਕੁਝ ਹੋਰ ਲੋਕ ਵੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਗੁਰਵੰਤ ਸਿੰਘ ਮੱਲੀ। ਅੱਛਾ, ਜਿਵੇਂ ਬਿਆਨ ਆਇਆ ਹੈਗਾ ਮੋਹਨ ਭਾਗਵਤ ਦਾ, ਉਹਨਾਂ ਨੂੰ ਲੱਗ ਰਿਹਾ ਕਿ ਭਾਰਤ ਹਿੰਦੂ ਰਾਸ਼ਟਰ ਹੈ, ਤੁਹਾਡੇ ਮੁਤਾਬਿਕ ਅਜਿਹਾ ਕਿਉਂ ਲੱਗਦਾ? ਹਾਲਾਂਕਿ ਸੰਵਿਧਾਨ ਤਾਂ ਸਾਰੇ ਧਰਮਾਂ ਨੂੰ ਬਰਾਬਰਤਾ ਦੇ ਹੱਕ ਦਿੰਦੇ। ਜਦੋਂ ਗੁਰਦਾਸਪੁਰ ਸਾਹਿਬ ਨੇ ਹੁਣੇ ਆਪਾਂ ਨੂੰ ਦੱਸਿਆ, ਮੈਂ ਬਿਲਕੁਲ ਉਹਨਾਂ ਦੀ ਗੱਲ ਨਾਲ ਸਹਿਮਤ ਹਾਂ, ਪਰ ਇੱਕ ਮੈਂ ਪੁਆਇੰਟ ਇੱਥੇ ਹੋਰ ਕਹਿੰਦਾ ਕਿ ਅਸੀਂ ਆਪ ਹੀ ਚੰਗੇ ਨਹੀਂ ਹੈਗੇ, ਅਸੀਂ ਆਪ ਚੰਗੇ ਹੋਈਏ ਤਾਂ ਇਹ ਲੋਕ ਇਹੋ ਜਿਹੀਆਂ ਗੱਲਾਂ ਨਾ ਕਰਨ। ਜਿਹੜਾ ਇਹੋ ਜਿਹੇ ਪੋਲੀਟੀਕਲ ਲੋਕ ਨੇ ਉਹ ਇਹੋ ਜਿਹੀਆਂ ਗੱਲਾਂ ਕਰਕੇ ਲੋਕਾਂ ਨੂੰ ਲੜਾ ਕੇ ਆਪਣਾ ਉਹ ਰੋਟੀਆਂ ਸੇਕਦੇ ਨੇ, ਪੋਲੀਟੀਕਲ ਉਹਨਾਂ ਦੀ ਪਾਵਰ ਲੈਣਾ ਚਾਹੁੰਦੇ ਨੇ। ਅਸੀਂ ਆਪ ਸਾਰੇ ਇਕੱਠੇ ਹੋਈਏ, ਸਿੱਖ ਕਮਿਊਨਿਟੀ ਇਕੱਠੀ ਹੋਏ, ਇੱਕ ਲੀਡਰਸ਼ਿਪ ਹੋਵੇ, ਗਰੁੱਪ ਨਾ ਹੋਣ, ਕੋਈ ਇਹੋ ਜਿਹੀ ਗੱਲਾਂ ਨਾ ਹੋਣ, ਕੋਈ ਡੇਰਾ ਨਾ ਹੋਵੇ, ਕੁਛ ਨਾ ਹੋਵੇ, ਇੱਕ ਥਾਂ 'ਤੇ ਇਕੱਠੇ ਹੋਈਏ। ਇਹਨਾਂ ਦੇ ਹਿੰਮਤ ਨਹੀਂ ਪੈਂਦੀ ਕਿਸੇ ਦੀ ਕਿ ਸਾਡੇ ਵੱਲ ਅੱਖ ਵੀ ਕਰ ਜਾਣ, ਅਤੇ ਸਾਨੂੰ ਇਹ ਸੋਚਣਾ ਪਏਗਾ, ਸਿੱਖ ਕੌਮ ਨੂੰ ਸੋਚਣਾ ਪਏਗਾ, ਨਹੀਂ ਤਾਂ ਫਿਰ ਆਪਸ ਵਿੱਚ ਲੜਾ ਲੜ ਕੇ ਸਾਨੂੰ ਮਾਰੀ ਜਾਣਗੇ। ਅੱਛਾ, ਇਸ ਤਰ੍ਹਾਂ ਦੇ ਬਿਆਨ ਦਿੱਤੇ ਕਿਉਂ ਜਾਂਦੇ ਨੇ? ਕਿਉਂਕਿ ਹਾਲਾਂਕਿ ਕਾਫੀ ਲੋਕਾਂ ਦੇ ਵੱਲੋਂ ਵੀ ਵਿਰੋਧ ਕੀਤਾ ਜਾ ਚੁੱਕਿਆ ਇਸ ਬਿਆਨ ਨੂੰ ਲੈ ਕੇ, ਸਿੱਖ ਕਮਿਊਨਿਟੀਆਂ ਦੇ ਵੱਲੋਂ ਵੀ ਆਵਾਜ਼ ਬੁਲੰਦ ਕੀਤੀ ਜਾਂਦੀ ਹੈ, ਵਿਰੋਧੀ ਪਾਰਟੀਆਂ ਵੀ ਕਹਿ ਰਹੀਆਂ ਨੇ, ਪਰ ਇਸ ਤੋਂ ਬਾਅਦ ਵੀ ਅਜਿਹੇ ਬਿਆਨ ਹਰ ਵਾਰ ਇਸ ਤਰ੍ਹਾਂ ਦੇ ਬਿਆਨ ਦਾ ਆਉਣਾ, ਕੀ ਮਾਇਨੇ ਨਿਕਲਦੇ ਨੇ ਇਸਦੇ? ਮੈਂ ਤਾਂ ਸਮਝਦਾ ਵੀ ਸਿੱਖਾਂ ਨੂੰ ਕਿਉਂ ਡਰਦੇ ਨੇ, ਸਮਝ ਨਹੀਂ ਆਉਂਦੀ ਸਿੱਖ ਇਹੋ ਜਿਹੀ ਕਮਿਊਨਿਟੀ ਜਿਹੜਾ ਕਿ ਹੋਰ ਵੀ ਕਮਿਊਨਿਟੀਆਂ ਰਹਿੰਦੀਆਂ ਨੇ ਸਿਰਫ, ਹਾਂ ਸਿੱਖਾਂ ਦੇ ਇਹ ਵੈਰ ਇਸ ਕਰਕੇ ਪਏ ਨੇ ਕਿ ਇਕੱਠੇ ਹੋ ਗਏ ਅਤੇ ਸਾਡੇ ਕੋਲ ਡਰਦੇ ਨੇ ਉਹ, ਅਤੇ ਇਹਨਾਂ ਨੂੰ ਕਮਜ਼ੋਰ ਕਰਨਾ ਅਤੇ ਵੱਖੇ ਵੱਖਰੇ ਧੜਿਆਂ ਦੇ ਨਾਲ ਇਹਨਾਂ ਨੇ ਵੰਡ ਛੱਡਿਆ ਵਾ ਤਾਂ ਕਿ ਉਹ ਆਪਣਾ ਉਲੂਸ ਅਦਾ ਕਰ ਲੈਣ। ਜੀ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਲੋਕਾਂ ਦੇ ਨਾਲ ਲਗਾਤਾਰ ਗੱਲਬਾਤ ਕੀਤੀ ਹੈ, ਇਹਨਾਂ ਦਾ ਕਹਿਣਾ ਕਿਤੇ ਨਾ ਕਿਤੇ ਇਸ ਬਿਆਨ ਨੂੰ ਸਿਆਸਤ ਦੇ ਤੌਰ 'ਤੇ ਦੇਖਿਆ ਜਾ ਰਿਹਾ, ਅਤੇ ਇਹਨਾਂ ਦੇ ਇਸ ਦੇ ਬਿਆਨ ਦਾ ਜਿਹੜਾ ਹੈਗਾ ਹੈ ਉਹ ਵਿਰੋਧ ਵੀ ਕੀਤਾ। ਸੋ ਇਹ ਲੋਕਾਂ ਦੇ ਨਾਲ ਗੱਲਬਾਤ ਦਾ ਸਿਲਸਿਲਾ ਇਸ ਤਰ੍ਹਾਂ ਹੀ ਜਾਰੀ ਰਹੇਗਾ, ਅਤੇ ਕੁਝ ਹੋਰ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਚੱਲਦੇ ਹਾਂ ਕੁਝ ਹੋਰ ਲੋਕਾਂ ਦੇ ਕੋਲ। ਕੁਝ ਹੋਰ ਲੋਕ ਵੀ ਮੌਜੂਦ ਨੇ, ਇਹਨਾਂ ਤੋਂ ਜਾਣਦੇ ਹਾਂ ਕਿ ਜਿਵੇਂ ਦਾ ਬਿਆਨ ਦਿੱਤਾ ਗਿਆ ਉਸ ਦੇ ਮਾਇਨੇ ਕੀ ਨੇ। ਹਾਲਾਂਕਿ ਭਾਗਵਤ ਦਾ ਹਰ ਵਾਰ ਬਿਆਨ ਅਜਿਹਾ ਹੀ ਹੁੰਦਾ, ਸੰਘ ਹਮੇਸ਼ਾ ਹਿੰਦੂਵਾਦ ਦੀ ਗੱਲ ਕਰਦਾ, ਪਰ ਲੋਕ ਇਸ ਦੇ ਕੀ ਮਾਇਨੇ ਨਿਕਾਲ ਰਹੇ ਨੇ ਇਹ ਵੀ ਪੁੱਛ ਲੈਂਦੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ? ਮੇਰਾ ਨਾਮ ਸੁਖਚੈਨ ਸਿੰਘ ਹੈ ਜੀ। ਅੱਛਾ ਸੁਖਚੈਨ ਜੀ, ਜਿਵੇਂ ਦਾ ਬਿਆਨ ਦਿੱਤਾ ਹੈਗਾ ਮੋਹਨ ਭਾਗਵਤ ਦਾ, ਕੀ ਮਾਇਨੇ ਨਿਕਲ ਰਹੇ? ਇਹਦਾ ਜਿਹੜਾ ਵਾ ਜਿਹੜਾ ਬਿਆਨ ਹੈ ਨਾ, ਇਹ ਬੜਾ ਮੰਦਭਾਗਾ ਆ। ਇੱਕ ਫੁਲਵਾੜੀ ਆ ਹਿੰਦੁਸਤਾਨ, ਉਹਦੇ ਵਿੱਚ ਸਮੇਂ ਸਮੇਂ 'ਤੇ ਜਿਸ ਤਰ੍ਹਾਂ ਸਾਡੇ ਸੰਵਿਧਾਨ ਦੇ ਵਿੱਚ ਲਿਖਿਆ ਗਿਆ 1900 ਆਪਣਾ 26 ਜਨਵਰੀ 1950 ਨੂੰ ਲਾਗੂ ਹੋਇਆ ਸੀ, ਉਹਦੇ ਵਿੱਚ ਅਜੇ ਤੱਕ ਬਹੁਤ ਅਮੈਂਡਮੈਂਟਸ ਹੋਈਆਂ ਨੇ ਵੇਲੇ ਵੇਲੇ 'ਤੇ। ਇਸੇ ਤਰ੍ਹਾਂ ਹੀ ਸਾਡੇ ਹਿੰਦੁਸਤਾਨ ਦੇ ਵਿੱਚ ਵੇਲੇ ਵੇਲੇ 'ਤੇ ਕਦੇ ਕਦੇ ਮੁਸਲਮਾਨਾਂ ਦਾ ਰਾਜ ਆਇਆ, ਕਦੀ ਕਿਸੇ ਦਾ ਰਾਜ ਆਇਆ। ਉਹਦੇ ਵਿੱਚ ਸਾਡੇ ਗੁਰੂ ਨਾਨਕ ਸਾਹਿਬ ਦੀ, ਜਿਨ੍ਹਾਂ ਦੀ ਅਸੀਂ 550ਵੀਂ ਸ਼ਤਾਬਦੀ ਜਿਹੜੀ ਸਾਰੀ ਦੁਨੀਆ ਮਨਾ ਰਹੀ ਹੈ, ਇਕੱਲਾ ਹਿੰਦੁਸਤਾਨ ਨਹੀਂ, ਇਕੱਲਾ ਪੰਜਾਬ ਨਹੀਂ, ਇਕੱਲੇ ਸਿੱਖ ਨਹੀਂ, ਸਾਰੀ ਦੁਨੀਆ ਮਨਾ ਰਹੀ ਆ। ਉਹਨਾਂ ਤੋਂ ਲੈ ਕੇ ਜੇ ਉਹਨਾਂ ਨੇ ਬਾਬਰ ਵਾਣੀ ਫਿਰ ਗਈ ਕੋਈ ਨਾ ਰੋਟੀ ਖਾਏ, ਜੇ ਉਦੋਂ ਵੀ ਚੈਲੇਂਜ ਕੀਤਾ ਸੀ, ਫਿਰ ਚੱਲਦਿਆਂ ਚੱਲਦਿਆਂ ਗੁਰੂ ਅਰਜਨ ਦੇਵ ਸਾਹਿਬ ਨੇ ਆਪਣੀ ਬਲੀਦਾਨ ਦਿੱਤਾ, ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਹਿੰਦੂਆਂ ਦੇ ਹਿੰਦੂ ਕਸ਼ਮੀਰ ਆਪਣੇ ਲਈ ਬਲੀਦਾਨ ਦਿੱਤਾ, ਗੁਰੂ ਤੇਗ ਬਹਾਦਰ ਸਾਹਿਬ ਨੇ ਸਾਰਾ ਆਪਣਾ ਸਰਬੰਸ ਵਾਰ ਕੇ ਅਤੇ ਖਾਲਸਾ ਪੰਥ ਸਾਜਿਆ ਸੀ ਸਿੱਖ ਕੌਮ ਸਾਰੀ। ਨਾ ਬਾਤ ਕਹੂੰ ਅਬ ਕੀ, ਨਾ ਬਾਤ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋਂ ਸੁਨਤ ਧੋਤੀ ਸਭ ਕੀ। ਮੈਂ ਤਾਂ ਇੰਨਾ ਹੀ ਕਹਿੰਦਾ ਵਾਂ ਵੀ ਜਿੱਥੇ ਜਿੱਥੇ ਕੋਈ ਆਪਣੇ ਆਪਣੀ ਆਪਣੀ ਪ੍ਰਭੂ ਸੱਤਾ ਕਿਸੇ ਦੀ ਹੈਗੀ ਆ, ਲੈਟ ਦੈਮ ਗੋ ਇਕੁਅਲੀ, ਲੈਟ ਦੈਮ ਗੋ।
ਜਿਹਾ ਬਿਆਨ ਇਸ ਤਰ੍ਹਾਂ ਦੇ ਕਿਉਂ ਦਿੱਤੇ ਜਾਂਦੇ ਨੇ? ਹਾਲਾਂਕਿ ਸੰਵਿਧਾਨਕ ਤੌਰ ਦੇ ਉੱਤੇ ਸਾਰਿਆਂ ਨੂੰ ਬਰਾਬਰੀ ਤੇ ਜਿਹੜੇ ਬਰਾਬਰਤਾ ਦੇ ਹੱਕ ਨੇ ਪੂਰੇ ਦੇਸ਼ ਦੇ ਵਿੱਚ ਜਿੰਨੇ ਵੀ ਨਾਗਰਿਕ ਹੈਗੇ ਨੇ ਚਾਹੇ ਕਿਸੇ ਵੀ ਫਿਰਕੇ ਦੇ ਨਾਲ ਹੋਣ, ਆਪਸ ਦੇ ਵਿੱਚ ਕਿਸੇ ਦਾ ਕੋਈ ਤਕਰਾਰ ਨਹੀਂ ਹੈਗਾ, ਸਿਆਸੀ ਤੌਰ ਦੇ ਉੱਤੇ ਜਿਹੜੇ ਇਸ ਤਰ੍ਹਾਂ ਦੇ ਲੀਡਰ ਹੁੰਦੇ ਨੇ ਉਹਨਾਂ ਦੇ ਵੱਲੋਂ ਬਿਆਨਬਾਜ਼ੀਆਂ ਕਰਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਿਉਂ ਕੀਤੀ ਜਾਂਦੀ? ਇਹਦੇ ਵਿੱਚ ਕੀ ਹੈ, ਇਹਦੇ ਵਿੱਚ ਕੁਦਰਤ ਦਾ ਅਸੂਲ ਆ ਵੀ ਜਿਹੜਾ ਤਕੜਾ ਵਾ ਉਹ ਮਾੜੇ ਨੂੰ ਖਾਂਦਾ ਆ, ਸ਼ੇਰ ਜਿਹੜਾ ਥੱਲੇ ਖਾਂਦਾ ਵਾ ਉਦੋਂ ਥੱਲੇ ਖਾਂਦੇ ਆ, ਵਿਚਾਰਾ ਸਹਿ ਤੱਕ ਜਿਹੜਾ ਵਾ ਇਸ ਤਰ੍ਹਾਂ ਪ੍ਰੋਸੈਸ ਚੱਲਦਾ। ਇਸ ਤਰ੍ਹਾਂ ਮਜੋਰਟੀ ਅਤੇ ਮਨਿਓਰਟੀ ਦਾ ਵਾ, ਮਜੋਰਟੀ ਅਤੇ ਮਨਿਓਰਟੀ ਦਾ, ਇਹ ਮਜੋਰਟੀ 'ਚ ਨੇ ਇਸ ਕਰਕੇ ਇਹ ਲਗਭਗ ਧੱਕਾ ਜਿਹੜਾ ਨਾ ਕਰਨ 'ਤੇ ਮਤਲਬ ਆ ਮਜੋਰਟੀ ਆਈ ਆ, ਇਹਨਾਂ ਇਰਾਦਾ ਵੀ ਧੱਕਾ ਕਰ ਲਓ ਅਤੇ ਹੋਰ ਕੋਈ ਗੱਲ ਨਹੀਂ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਕਿ ਜਿਵੇਂ ਦਾ ਹਿੰਦੂ ਰਾਸ਼ਟਰ ਨੂੰ ਲੈ ਕੇ ਬਿਆਨ ਦਿੱਤਾ ਹੋਇਆ ਕਿ ਭਾਰਤ ਇੱਕ ਹਿੰਦੂ ਰਾਸ਼ਟਰ ਹੈ, ਲੋਕ ਵਿਰੋਧ ਵੀ ਕਰ ਰਹੇ ਨੇ, ਲੋਕਾਂ ਦਾ ਕਹਿਣਾ ਕਿ ਹਰ ਇੱਕ ਪੱਧਰ ਦੇ ਉੱਤੇ ਭਾਰਤ ਦੇ ਵਿੱਚ ਸਾਰੇ ਜਿਹੜੇ ਧਰਮ ਹੈਗੇ ਨੇ, ਸਾਰੇ ਜਿਹੜੇ ਲੋਕ ਹੈਗੇ ਨੇ ਉਹਨਾਂ ਨੂੰ ਬਰਾਬਰਤਾ ਦੇ ਹੱਕ ਨੇ। ਇਸ ਤਰ੍ਹਾਂ ਦੇ ਬਿਆਨ ਦੇ ਕੇ ਕਿਤੇ ਨਾ ਕਿਤੇ ਭਾਰਤ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇੱਥੇ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਪੰਜਾਬ ਬੋਲਦਾ ਦੇ ਵਿੱਚ, ਅਤੇ ਲਗਾਤਾਰ ਗੱਲਬਾਤ ਕਰ ਰਹੇ ਹਾਂ ਕਿ ਸੰਘ ਮੁਖੀ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਭਾਰਤ ਇੱਕ ਹਿੰਦੂ ਰਾਸ਼ਟਰ ਹੈ। ਹਾਲਾਂਕਿ ਵੱਖੋ ਵੱਖ ਤਰੀਕੇ ਦੇ ਨਾਲ ਲੋਕਾਂ ਨੇ ਇਸ ਦੇ ਉੱਤੇ ਪ੍ਰਤੀਕਰਮ ਜ਼ਾਹਰ ਕੀਤੇ ਨੇ, ਪਰ ਸਵਾਲ ਇਹ ਹੈਗਾ ਕਿ ਜਿਵੇਂ ਸੰਵਿਧਾਨ ਦੇ ਵਿੱਚ ਸਾਰੇ ਧਰਮਾਂ ਨੂੰ, ਸਾਰੇ ਫਿਰਕੇ ਦੇ ਲੋਕਾਂ ਨੂੰ ਬਰਾਬਰੀ ਅਤੇ ਹੱਕ ਦਿੱਤੇ ਗਏ ਨੇ, ਉਸ ਵਕਤ ਦੀਆਂ ਸ਼ਖਸੀਅਤਾਂ ਦੇ ਵੱਲੋਂ ਜਿਸ ਤਰ੍ਹਾਂ ਦੇ ਮਾਪਦੰਡ ਦੇ ਆਧਾਰ ਦੇ ਉੱਤੇ ਸੰਵਿਧਾਨ ਤਿਆਰ ਕੀਤਾ ਗਿਆ, ਉਸ ਨੂੰ ਲੈ ਕੇ ਹੁਣ ਮੋਹਨ ਭਾਗਵਤ ਦਾ ਇਹ ਕਹਿਣਾ ਹੈ ਕਿ ਜਿਹੜਾ ਭਾਰਤ ਦੇ ਵਿੱਚ ਜਨਮ ਲੈਂਦਾ ਹੈ ਉਹ ਹਿੰਦੂ ਹੈਗਾ, ਅਤੇ ਲੋਕ ਸਾਡੇ ਨਾਲ ਖਾਸ ਕਰਕੇ ਨੌਜਵਾਨ ਹੈਗੇ ਨੇ, ਇਹਨਾਂ ਤੋਂ ਜਾਣਦੇ ਹਾਂ ਕਿ ਮੋਹਨ ਭਾਗਵਤ ਦੇ ਬਿਆਨ ਦੇ ਨਾਲ ਇਹ ਸਹਿਮਤ ਹੈਗੇ ਨੇ ਜਾਂ ਨਹੀਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਤੁਹਾਡਾ? ਬਲਵਿੰਦਰਪਾਲ ਸਿੰਘ ਜੀ। ਅੱਛਾ ਬਲਵਿੰਦਰ, ਸਭ ਤੋਂ ਪਹਿਲਾਂ ਜਿਹੜਾ ਬਿਆਨ ਆਇਆ ਹੈਗਾ ਹੈ ਸੰਘ ਮੁਖੀ ਦਾ ਕਿ ਭਾਰਤ ਇੱਕ ਹਿੰਦੂ ਰਾਸ਼ਟਰ ਹੈ, ਸਹਿਮਤ ਹੋ ਇਹਦੇ ਨਾਲ? ਦੇਖੋ, ਸਹਿਮਤੀ ਦੀ ਗੱਲ ਤਾਂ ਬਾਅਦ 'ਚ ਆ, ਇਹ RSS ਜਿਹੜੀ ਆ ਅੱਜ ਤੋਂ ਹੀ ਨਹੀਂ, ਇਹ ਜਦੋਂ ਤੋਂ ਬਣੀ ਆ ਉਦੋਂ ਤੋਂ ਹੀ ਇਹਨਾਂ ਦੇ ਵਿਧਾਨ ਦੇ ਵਿੱਚ ਹੀ, ਇਹਨਾਂ ਦਾ ਆਪਣਾ ਵਿਧਾਨ ਆ ਉਹਦੇ ਵਿੱਚ ਹੀ ਆ। ਇਹ ਹਰੇਕ ਸਾਲ ਜਦੋਂ ਇਹ ਆਪਣਾ ਵਿਜੇ ਦਸ਼ਮੀ ਮਨਾਉਂਦੇ ਆ ਉਹਦੇ ਉੱਤੇ ਹਰੇਕ ਸਾਲ ਇਹ ਆਪਣੇ ਜਿਹੜੇ ਇਹਨਾਂ ਦਾ ਜਿਹੜਾ ਪ੍ਰਚਾਰਕ ਮੁੱਖ ਪ੍ਰਚਾਰਕ ਹੁੰਦਾ ਮੋਹਨ ਭਾਗਵਤ ਆ ਜਿਵੇਂ ਹੁਣ, ਉਹ ਹਰੇਕ ਸਾਲ ਬਿਆਨ ਦਿੰਦਾ ਕਿ ਜਿਹੜਾ ਇਹ ਭਾਰਤ ਹਿੰਦੂ ਰਾਸ਼ਟਰ ਆ ਹਿੰਦੂਆਂ ਵਾਸਤੇ ਹੀ ਆ, ਹਿੰਦੂ ਹੀ ਇੱਥੇ ਰਹਿਣ ਯੋਗ ਨੇ। ਸੋ ਇਹਦੇ ਉੱਤੇ ਸਹਿਮਤੀ ਨਹੀਂ ਜਿਤਾਈ ਜਾ ਸਕਦੀ ਕਿਉਂਕਿ ਭਾਰਤ ਇੱਕ ਬਹੁਗਿਣਤੀ ਇਹਦੇ ਵਿੱਚ ਲੋਕ ਰਹਿੰਦੇ ਨੇ, ਬਹੁਤ ਇੱਥੇ ਵੱਡੇ ਵੱਡੇ ਮਜ਼ਹਬ ਤਬਕੇ ਰਹਿੰਦੇ ਨੇ, ਅਤੇ ਇਹਦੇ ਵਿੱਚ ਕੋਈ ਇਕੱਲੇ ਹਿੰਦੂਆਂ ਦਾ ਰਾਸ਼ਟਰ ਨਹੀਂ ਆ। ਅਤੇ ਜੇ ਆਜ਼ਾਦੀ ਦੀ ਵੀ ਗੱਲ ਕਰੀਏ ਤਾਂ ਉਹਦੇ ਵਿੱਚ ਸਾਰਿਆਂ ਨੇ ਆਪਣਾ ਆਪਣਾ ਯੋਗਦਾਨ ਦਿੱਤਾ, ਸੋ ਇਹਦੇ ਨਾਲ ਸਹਿਮਤੀ ਨਹੀਂ ਜਿਤਾਈ। ਮੋਹਨ ਭਾਗਵਤ ਨੂੰ ਇਸ ਤਰ੍ਹਾਂ ਦਾ ਤੁਹਾਡੇ ਮੁਤਾਬਿਕ ਅਲੱਗ ਕਿਉਂ ਰਿਹਾ ਹੈ, ਕਿਸ ਤਰ੍ਹਾਂ ਦੀ ਸੋਚ ਹੈਗੀ ਹੈ, ਕੀ ਦੇਖ ਰਹੇ ਨੇ ਉਹ ਭਾਰਤ ਦੇ ਵਿੱਚ ਕਿ ਇੱਕ ਰਾਸ਼ਟਰ ਜਿਹੜਾ ਭਾਰਤ ਨੂੰ ਹਿੰਦੂ ਰਾਸ਼ਟਰ ਕਹਿ ਰਹੇ ਨੇ, ਸੋਚਣਾ ਕੀ ਹੈ ਤੁਹਾਡੇ ਮੁਤਾਬਿਕ, ਕੀ ਲੱਗ ਰਿਹਾ ਉਹਨਾਂ ਨੂੰ? ਸੋਚਣਾ, ਦੇਖੋ ਸਾਡੇ ਕੋਲ ਜਿੱਦਾਂ ਆਰਟੀਕਲ ਸਾਡੇ ਕੋਲ 25 ਆ, ਹੈ ਨਾ, 25A ਸਾਡੇ ਕੋਲ ਆਰਟੀਕਲ ਨੇ, ਉਹਦੇ ਵਿੱਚ ਵੀ ਜੇ ਦੇਖਿਆ ਜਾਵੇ ਸੰਵਿਧਾਨ ਦੇ ਵਿੱਚ ਵੀ ਜਿਹੜਾ ਹਿੰਦੂ ਦੀ ਗੱਲ ਨਹੀਂ ਕੀਤੀ ਗਈ, ਜਿਹੜੇ ਹਿੰਦੁਸਤਾਨ ਦੇ ਵਿੱਚ ਰਹਿਣ ਵਾਲੇ ਲੋਕ ਹਿੰਦੁਸਤਾਨੀ ਤਾਂ ਹੋ ਸਕਦੇ ਨੇ ਪਰ ਉਹ ਹਿੰਦੂ ਸਾਰੇ ਹਿੰਦੂ ਨਹੀਂ ਹੋ ਸਕਦੇ, ਕਿਉਂਕਿ ਉਹਦੇ ਵਿੱਚ ਵੀ ਜਦੋਂ ਆਰਟੀਕਲ ਦੇ ਵਿੱਚ ਵੀ ਗੱਲ ਕਰੀਏ, ਕਿਉਂਕਿ ਜਿਹੜੀ ਪੰਜਾਬ ਦੀ ਜੇਕਰ ਅਸੀਂ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਜਿਹੜੇ ਨੇ ਇਹ 1982 ਤੱਕ ਤਾਂ ਇਹ 25A ਦੇ ਖਿਲਾਫ ਲੜਦੇ ਰਹੇ ਨੇ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੇ ਪਾਰਸੀ ਜੈਨੀ ਬੋਧੀ ਜਾਂ ਸਿੱਖ ਹਨ ਇਹ ਹਿੰਦੂ ਦੇ ਵਿੱਚ ਆਉਂਦੇ ਨੇ, ਜਦੋਂ ਐਕਟ ਦੇ ਵਿੱਚ 25A ਦੇ ਵਿੱਚ ਲਿਖਿਆ ਜਾਂਦਾ ਕਿ ਹਿੰਦੂ ਜਦੋਂ ਵੀ ਹਿੰਦੂ ਆਏਗਾ ਸੰਵਿਧਾਨ ਦੇ ਵਿੱਚ ਉਦੋਂ ਇਹ ਸਾਰੇ ਉਹਦੇ ਵਿੱਚ ਮੰਨੇ ਜਾਣਗੇ, ਪਰ ਇਹਦੇ ਖਿਲਾਫ ਪਹਿਲਾਂ ਤਾਂ ਇਹ ਸਾਰੇ ਗੱਲਾਂ ਕਰਦੇ ਰਹੇ ਨੇ। ਜਿਹਦੇ ਅੱਜ ਦੇ ਜ਼ਮਾਨੇ ਦੀ ਗੱਲ ਕਰੀਏ ਤਾਂ ਅਰਬੀ ਦੇ ਵਿੱਚ ਇੱਕ ਕਹਾਵਤ ਆਉਂਦੀ ਆ, ਅਲ ਸਕੂਤੋ ਕੱਲ ਇਕਰਾਰ, ਹੈ ਨਾ, ਇਹਦਾ ਮਤਲਬ ਇਹ ਆ ਕਿ ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਸਰਬਰਾਹ ਦਾ ਕੋਈ ਬਿਆਨ ਨਹੀਂ ਆਇਆ ਹੈਗਾ ਇਹਦੇ ਖਿਲਾਫ, ਇਹਨਾਂ ਨੂੰ ਚਾਹੀਦਾ ਇਹ ਆ ਕਿ ਇਹਦੇ ਖਿਲਾਫ ਆਵਾਜ਼ ਬੁਲੰਦ ਕਰਨੀ ਚਾਹੀਦੀ ਆ, ਕਿਉਂਕਿ ਇੱਥੇ ਇਕੱਲਾ ਹਿੰਦੂਆਂ ਦਾ ਰਾਸ਼ਟਰ ਨਹੀਂ ਹੈਗਾ ਹਿੰਦੁਸਤਾਨ, ਅਤੇ ਇਹਦੇ ਵਿੱਚ ਹੋਰ ਵੀ ਬਹੁਤ ਸਾਰੇ ਲੋਕ ਰਹਿੰਦੇ ਨੇ। ਅੱਛਾ, ਜਿਵੇਂ ਬਹੁਤ ਸਾਰੇ ਲੋਕਾਂ ਦੀ ਗੱਲ ਕੀਤੀ ਹੈ, ਹਾਲਾਂਕਿ ਵੱਖੋ ਵੱਖ ਵਿਰੋਧੀ ਪਾਰਟੀਆਂ ਇਸ ਦਾ ਜਿਹੜਾ ਵਿਰੋਧ ਕਰ ਰਹੀਆਂ ਨੇ, ਲੋਕ ਵਿਰੋਧ ਕਰ ਰਹੇ ਨੇ, ਤੁਹਾਨੂੰ ਕੀ ਲੱਗਦਾ ਕਿ ਇਸ ਤਰ੍ਹਾਂ ਦੇ ਬਿਆਨ ਦੇ ਕੇ ਭਾਗਵਤ ਸਾਬਿਤ ਕੀ ਕਰਨਾ ਚਾਹੁੰਦੇ ਨੇ? ਸਾਬਤ, ਦੇਖੋ ਉਹ ਆਪਣਾ ਜਦੋਂ ਜਿਹੜੇ ਹਿਟਲਰ ਦੀ ਗੱਲ ਕਰੀਏ, ਹੈ ਨਾ, ਜਦੋਂ ਉਹਦੇ ਵਿੱਚ ਕੀ ਆ, ਉਹਨਾਂ ਨੇ ਵੀ ਆਹੀ ਕੁਛ ਕੀਤਾ ਸੀ ਜਿਹੜਾ ਕੁਛ ਅੱਜ ਕੱਲ੍ਹ ਦਾ ਜਿਹੜਾ ਨਿਜ਼ਾਮ ਹਿੰਦੁਸਤਾਨ ਦੇ ਵਿੱਚ ਕਰ ਰਿਹਾ, ਸੋ ਉਹ ਸਾਬਤ ਇਹ ਕਰਨਾ ਚਾਹੁੰਦੇ ਆ ਕਿ ਆਪਣੇ ਅਸੀਂ ਹਿੰਦੂ ਹਾਂ, ਹਿੰਦੂ ਸਾਡਾ ਦੇਸ਼ ਆ,
ਹਿੰਦੂ ਹੀ ਇੱਥੇ ਰਹਿ ਸਕਦੇ ਨੇ। ਸੋ ਇਸ ਕਰਕੇ ਉਹਨਾਂ ਨੂੰ ਇਹ ਤੋਂ ਗਰੇਜ਼ ਕਰਨਾ ਚਾਹੀਦਾ ਕਿ ਇੱਕ ਆਪਣਾ ਜਿਹੜਾ ਉਹਨਾਂ ਦਾ ਵਿਧਾਨ ਹੈ ਉਹਨੂੰ ਲਾਗੂ ਕਰਨ ਦੀ ਬਜਾਏ ਸਾਨੂੰ ਇੱਕ ਸਾਂਝੇ ਜਿਹੜੀ ਸਾਂਝੀਵਾਲਤਾ ਦਾ ਸਾਂਝੀਵਾਲਤਾ ਦਾ ਕਿਤੇ ਨਾ ਕਿਤੇ ਸੰਦੇਸ਼ ਦੇਣਾ ਚਾਹੀਦਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਤੁਹਾਡਾ? ਮੇਰਾ ਨਾਮ ਪਰਮਵੀਰ ਸਿੰਘ, ਮੈਂ ਇੱਥੇ PhD ਕਰ ਰਿਹਾ। ਅੱਛਾ ਪਰਮਵੀਰ, ਸਵਾਲ ਇਹ ਹੈਗਾ ਕਿ ਮੋਹਨ ਭਾਗਵਤ ਦਾ ਜਿਵੇਂ ਬਿਆਨ ਹੈਗਾ ਹੈ ਕਿ ਭਾਰਤ ਇੱਕ ਹਿੰਦੂ ਰਾਸ਼ਟਰ ਹੈਗਾ ਹੈ ਅਤੇ ਨਾਲ ਦੀ ਨਾਲ ਜਿਹੜੇ ਭਾਰਤ ਦੇ ਵਿੱਚ ਲੋਕ ਰਹਿੰਦੇ ਨੇ ਜਾਂ ਫਿਰ ਜਿਹੜੇ ਜਿਨ੍ਹਾਂ ਨੇ ਭਾਰਤ ਦੇ ਵਿੱਚ ਜਨਮ ਲਿਆ ਉਹ ਸਾਰੇ ਹਿੰਦੂ ਨੇ, ਕਿਸ ਤਰ੍ਹਾਂ ਦਾ ਬਿਆਨ ਹੈਗਾ? ਦੇਖੋ ਇਹ ਆਪਣੇ ਆਪ ਦੇ ਵਿੱਚ ਇੱਕ ਇਲਿਊਜ਼ਨ 'ਚ ਜੰਮ ਬੰਦੇ ਦਾ ਤੁਰੇ ਫਿਰੇ ਹੁੰਦਾ, ਇੱਕ ਜਿਹੜਾ ਪ੍ਰਗਟਾਵਾ ਹੈਗਾ ਕਿ ਇੱਕ ਬੰਦਾ ਹੋਰ ਹੀ ਵਹਿਮਾਂ 'ਚ ਤੁਰਿਆ ਫਿਰਦਾ। ਮੈਂ ਜੇ ਇਤਿਹਾਸ ਦੀ ਗੱਲ ਕਰਾਂਗਾ ਤਾਂ ਆਰੀਅਨਸ ਹੈਗੇ ਸੀ ਜਿਹੜੇ ਹਿੰਦੂ ਨੇ, ਇਹ ਆਰੀਅਨ ਲੋਕ ਨੇਗੇ। ਅਤੇ ਉਸ ਤੋਂ ਪਹਿਲਾਂ ਜਦੋਂ ਅਸੀਂ ਗੱਲ ਕਰਦੇ ਹਾਂ ਜੋ ਪੰਜਾਬ ਦੀ ਗੱਲ ਕਰਦੇ ਹਾਂ, ਅਸੀਂ ਹੜੱਪਾ ਦੇ ਵਸਨੀਕ ਹੈਗੇ ਹਾਂ, ਹੜੱਪਾ ਜਿਹੜੀ ਸੱਭਿਅਤਾ ਉਹਦੇ ਅਸੀਂ ਅੱਗੇ ਆ ਵੰਸ਼ਜ ਹੈਗੇ ਹਾਂ। ਤਾਂ ਫਿਰ ਤਾਂ ਅਸੀਂ ਹੜੱਪੀਅਨਜ਼ ਹੋਏ, ਫਿਰ ਜੋ ਪੰਜਾਬ 'ਚ ਜੰਮਦਾ ਸਾਰੇ ਜੋ ਜੰਮਦੇ ਤਾਂ ਫਿਰ ਹੜੱਪੀਅਨਜ਼ ਹੋਵਾਂਗੇ ਰੈਦਰ ਦੈਨ ਹਿੰਦੂ, ਹੈ ਨਾ। ਦੂਜੀ ਗੱਲ ਜਿਹੜੀ ਮਨੁੱਖ, ਹਾਂਜੀ ਹਾਂਜੀ ਬਿਲਕੁਲ, ਜਿਹੜੇ ਮਨੁੱਖੀ ਪਛਾਣ ਹੁੰਦੀ ਹੈਗੀ ਉਹਨੂੰ ਅਸੀਂ ਹੱਦਬੰਦੀਆਂ 'ਚ ਬੰਨ੍ਹ ਕੇ ਕਦੇ ਨਹੀਂ ਦੇਖ ਸਕਦੇ, ਕਿਉਂਕਿ ਇਹ ਜਿਹੜੇ ਹੱਦਬੰਦੀਆਂ ਦੀ ਜਿਹੜੀ ਰਾਜਨੀਤੀ ਹੈ ਜੋ ਪਿਛਲੇ ਲੰਮੇ ਸਮੇਂ ਤੋਂ ਸਾਡੇ ਇੱਥੇ ਸ਼ੁਰੂ ਹੋਈ ਆ, ਇਹਨੂੰ ਅਸੀਂ ਹੱਦਬੰਦੀਆਂ 'ਚ ਬੰਨ੍ਹ ਕੇ ਮਨੁੱਖੀ ਪਛਾਣ ਨੂੰ ਨਹੀਂ ਦੇਖ ਸਕਦੇ, ਕਿਉਂਕਿ ਮਨੁੱਖੀ ਪਛਾਣ ਇੱਕ ਵਿਸ਼ਵ ਵਰਤਾਰਾ ਗਾ। ਜੇ ਹੁਣ ਕੱਲ੍ਹ ਗੱਲ ਕਰੀਏ ਜਿਹੜੇ ਘੁੰਮਣ ਦੇ ਆਉਂਦੇ ਨੇ ਇੱਥੇ ਅੰਗਰੇਜ਼, ਜੇ ਹੁਣ ਕਿਸੇ ਅੰਗਰੇਜ਼ ਦਾ ਮੁੰਡਾ ਜਾਂ ਜਵਾਕ ਇੱਥੇ ਇੰਡੀਆ 'ਚ ਜੰਮਦਾ ਤਾਂ ਉਹਨੂੰ ਅਸੀਂ ਹਿੰਦੂ ਕਹਾਂਗੇ, ਹੈ ਨਾ। ਦੂਜੀ ਗੱਲ ਜਿਹੜਾ ਇੱਕ ਆਪਣੇ ਆਪ ਦੇ ਵਿੱਚ ਕਿ ਬਿਨ ਅਧਾਰਾ ਬਿਆਨ ਹੋ ਜਾਂਦਾ ਕਿ ਹਿੰਦੂ ਦੇ ਘਰ ਹਿੰਦੂ ਜਨਮ ਲਊਗਾ, ਤਾਂ ਫਿਰ ਤੀਸਰ ਮਜ਼ਹਬ ਖਾਲਸਾ ਦਾ ਜਿਹੜਾ ਬਾਨੀ ਧੰਨ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ, ਉਹ ਸੋ ਇਹਨਾਂ ਦੇ ਹਿਸਾਬ ਨਾਲ ਤਾਂ ਹਿੰਦੂ ਘਰੇ ਪੈਦਾ ਹੁੰਦੇ ਨੇ, ਪਰ ਉਹ ਜੋ ਕਰਦੇ ਨੇ ਜੋ ਸਿੱਖ ਮਾਰਿਆ ਸਿੱਖਾ ਜਗਤਰ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਭਾਈ ਗੁਰਦਾਸ ਕਹਿੰਦੇ ਨੇ, ਤਾਂ ਫਿਰ ਉਹ ਆਪਣੇ ਆਪ ਦੇ ਵਿੱਚ ਇਹਨਾਂ ਦੇ ਸਾਰੇ ਬਿਆਨ 'ਤੇ ਮਲਮਿੱਟੀ ਫਿਰੀ ਜਾਂਦੀ ਹੈ, ਅਤੇ ਉਹ ਆਪਣੇ ਆਪ ਦੇ ਵਿੱਚ ਤੈਅ ਹੁੰਦਾ ਕਿ ਕਿਸੇ ਦਾ ਜਿਹੜੀ ਪਛਾਣ ਆ ਉਹਦੇ ਕੰਮਾਂ ਅਤੇ ਉਹਦੀਆਂ ਜਿਹੜੀਆਂ ਕਰਮਾਂ ਚੰਗੇ ਮਾੜੇ ਕਰਮਾਂ ਨਾਲ ਤੈਅ ਹੁੰਦੀ, ਨਾ ਕਿ ਸਿਰਫ ਕਿਸੇ ਘਰੇ ਜੰਮ ਜਾਣ ਨਾਲ। ਹੁਣ ਜੇ ਅੱਜ ਦੇ ਦੌਰ ਦੇ ਵਿੱਚ ਜੇ ਕਹਿ ਦਿੱਤਾ ਜਾਵੇ ਸਿੱਖ ਦੇ ਘਰੇ ਸਿੱਖ ਪੈਦਾ ਹੋ ਸਕਦਾ, ਤਾਂ ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਖਿਆਲੀ ਜਿਹੀ ਗੱਲ ਹੋ ਸਕਦੀ ਹੈ, ਕਿਉਂਕਿ ਇਹ ਇੱਕ ਧਰਮ ਹੋਣਾ, ਧਰਮ ਤੁਹਾਡੇ ਕਰਮਾਂ ਦੇ ਨਾਲ ਤੈਅ ਹੁੰਦਾ, ਤੁਹਾਡੀ ਸਿਰਫ ਜਨਮ ਨਾਲ ਤੈਅ ਨਹੀਂ ਹੁੰਦਾ, ਸਿਰਫ ਜਨਮ ਨਾਲ ਤੈਅ ਨਹੀਂ ਹੁੰਦਾ, ਜਨਮ ਇੱਕ ਅਹਿਮ ਵਰਤਾਰਾ ਹੋ ਸਕਦਾ ਪਰ ਸਿਰਫ ਜਨਮ ਨਹੀਂ। ਸੋ ਜਿਹੜੀ ਮਨੁੱਖੀ ਪਛਾਣ ਹੈ ਆਪਣੇ ਆਪ ਦੇ ਵਿੱਚ ਇੱਕ ਪੇਚੀਦਾ ਮਸਲਾ, ਇਹਨੂੰ ਐਡੇ ਫੋਕੇ ਬਿਆਨਾਂ ਨਾਲ ਨਹੀਂ ਕਿਹਾ ਜਾ ਸਕਦਾ। ਮੈਂ ਇਹੀ ਕਹਿਣਾ ਚਾਹੂੰਗਾ ਕਿ ਬੰਦਾ ਕੁੱਤਾ ਬਿੱਲੀ ਸ਼ੇਰ ਪਾਲ ਸਕਦਾ ਪਰ ਮੋਹਨ ਭਗਤ ਵਾਂਗੂ ਵਹਿਮ ਨਾ ਪਾਲੇ, ਕਿਉਂਕਿ ਇਹ ਪਹਿਲਾਂ ਵੀ ਪਾਲੇ ਗਏ ਨੇ, ਪਹਿਲਾਂ ਵੀ ਉਹਨਾਂ ਦੇ ਮੋੜਵੇਂ ਜਵਾਬ ਮਿਲੇ ਨੇ, ਗਾਂ ਵੀ ਇੱਦਾਂ ਹੀ ਜਵਾਬ ਆਉਂਦੇ ਰਹਿਣਗੇ। ਵਿਦਿਆਰਥੀ ਸੁਚੇਤ ਨੇ, ਸਾਰੀ ਨੌਜਵਾਨੀ ਸੁਚੇਤ ਹੈਗੀ, ਅੱਗੇ ਵੀ ਇਹਨਾਂ ਦੇ ਬਿਆਨਾਂ ਦਾ ਇਹਨਾਂ ਨੂੰ ਇੱਦਾਂ ਹੀ ਸਵਾਲ ਮਿਲਿਆ, ਜਦੋਂ ਪਿਛਲੇ ਨਾਟ ਜਿਹੜੇ ਉਹ 59 ਜਿਹੜੇ ਲਿਖਿਆ ਸੀਗਾ ਲੇਖ, ਉਹਨਾਂ ਦੇ ਜਿਹੜੇ ਸਡੀਸ਼ਨ ਲਾਈ ਅਰਜੀ ਲਿਖਣ 'ਤੇ, ਉਹ ਅੱਜ ਵਾਪਸ ਹੋਈ ਆ। ਜੋ ਲੋਕ ਇਕੱਠ ਹੈ, ਲੋਕਤੰਤਰ ਹੈ, ਇਹ ਲੋਕਾਂ ਦੀ ਪਾਵਰ ਹੈ, ਇਹ ਭੁੱਲ ਰਹੇ ਨੇ, ਤਾਂ ਜਲਦੀ ਇਹ ਨਿਜ਼ਾਮ ਨੂੰ ਲੋਕਾਂ ਦੀ ਜਿਹੜੀ ਤਾਕਤ ਆ ਤੈਅ ਕਰੂਗੀ ਕਿ ਲੋਕਤੰਤਰ ਹੈ, ਇਹ ਲੋਕਾਂ ਦਾ ਕੰਮ ਹੈ, ਉਹ ਜਲਦ ਹੋ ਰਿਹਾ ਗਾ। ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹਨਾਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਦਾ ਕਹਿਣਾ ਕਿਤੇ ਨਾ ਕਿਤੇ ਜਿਵੇਂ ਸੰਘ ਮੁਖੀ ਦਾ ਬਿਆਨ ਆਇਆ ਹੈਗਾ ਕਿ ਭਾਰਤ ਇੱਕ ਹਿੰਦੂ ਰਾਸ਼ਟਰ ਹੈਗਾ, ਰਾਸ਼ਟਰ ਦੇ ਨਾਂ ਦੇ ਉੱਤੇ ਵੰਡੀਆਂ ਪਾਈਆਂ ਜਾ ਰਹੀਆਂ ਨੇ, ਰਾਸ਼ਟਰ ਦੇ ਵਿੱਚ ਬਹੁਤ ਸਾਰੇ ਧਰਮ ਜਿਹੜੇ ਆਪਣਾ ਮਹੱਤਵਪੂਰਨ ਸਥਾਨ ਰੱਖਦੇ ਨੇ, ਅਤੇ ਰਾਸ਼ਟਰ ਦਾ ਸਭ ਤੋਂ ਬੜਾ ਜਿਹੜਾ ਇੱਕ ਗ੍ਰੰਥ ਮੰਨਿਆ ਜਾਂਦਾ ਹੈ ਸੰਵਿਧਾਨ ਕਹਿੰਦੇ ਨੇ ਜਿਹਨੂੰ, ਉਸ ਸੰਵਿਧਾਨ ਦੇ ਵਿੱਚ ਸਾਰੇ ਧਰਮਾਂ ਨੂੰ ਬਰਾਬਰਤਾ ਦੇ ਹੱਕ ਦਿੱਤੇ ਹੋਏ ਨੇ, ਸਾਰੇ ਫਿਰਕੇ ਦੇ ਲੋਕ ਉਸ ਸੰਵਿਧਾਨ ਦੇ ਮੁਤਾਬਿਕ ਖੁੱਲ੍ਹ ਦਿਲੀ ਦੇ ਨਾਲ ਜੀ ਸਕਦੇ ਨੇ, ਆਜ਼ਾਦੀ ਮਾਣ ਸਕਦੇ ਨੇ, ਪਰ ਜਦੋਂ ਇਸ ਤਰ੍ਹਾਂ ਦੇ ਬਿਆਨ ਆਉਂਦੇ ਨੇ ਤਾਂ ਲੋਕਾਂ ਤੋਂ ਇਹ ਪੁੱਛਣਾ ਜ਼ਰੂਰੀ ਬਣਦਾ ਹੈ, ਅਤੇ ਲੋਕਾਂ ਨੇ ਇਸਦਾ ਵਿਰੋਧ ਵੀ ਕੀਤਾ। ਸੋ ਅੱਜ ਦੇ ਪੰਜਾਬ ਬੋਲਦਾ ਦੇ ਵਿੱਚ ਬਸ ਇੰਨਾ ਹੀ, ਇਸ ਦੇ ਨਾਲ ਹੀ ਮੈਨੂੰ ਅਮਨਦੀਪ ਸਿੰਘ ਨੂੰ ਦਿਓ ਜੀ ਆ ਗਿਆ, ਧੰਨਵਾਦ।